तो है गाइस, की हाल चाल है? सब तो फुली सारे ठीक ठाक होवोंगे। कई ने मैनू माड़ा किया, कई ने मतलब कई ने कि ऑलमोस्ट 80% तो करण औजले भी गलत कही जाते हैं, ठीक है। तो इदा ही उही 80% या उन्होंने वर्गे 80% सिद्धू भाई ने भी गलत कहते होंगे सी, है ना। क्योंकि गल की हूँ, एक बड़ी सौखा जहा एक सारे को जवाब आ, एक तो ना सारे विद्वान ने ऑनलाइन सारे विद्वान आ, मैं भी विद्वान ही हाँ, ठीक है। मैं भी अपने यही समझदा ना कि यार मैं सियाणा आ, मैं कोई गल करूँगा शायद चार बंद दिमाग च पै जाए, इदा हर बंदा। सो किसी नाल हेट कोई नहीं, जस्ट गल ये आ कि आई डी पिछे लुकया होया बंदा किस मैंटैलिटी ने वो गल लिख रहा, एज की आ, उहदे लाइफ दे एक्सपीरियंसिस की ने, ते वो जिस चीज़ उत्ते लिख रहा जां जिस बंदे बारे लिख रहा उहदी उस नाल प्यार आ जां उहदा उस बंदे नाल हेट आ, है ना। सो ये चीज़ा बहुत मैटर कर दी होंगी, तो देख लिया करो ओवरऑल, ठीक है। हमेशा खास करके गल उस बंदे दी सुनिया करो जिहड़ा न्यूट्रल रहिंदा, जिन्हों फर्क नहीं पैंदा हैगा किसी चीज़ तो, जिन्हों ऐ हुंदा कि यार देखिया जाऊगा जो जो, खास करके उहो जिहे गल्लां उहो जिहे लोकां नाल अपने यार बनाओ जिहड़े तुहानूं न्यूट्रल सलाह ते सच्ची सलाह दे सकन, तुहाडे मूँह ते मार देण, ठीक है। उह यार ना बनाया करो जिहड़ा तुहाडी तारीफ करी जावे, ठीक है। सो मैं करण औजले दे गाने जदों सुनिया सारा कुछ मैनूं बहुत वधिया लग्गिया, तो मैं तुसीं देखोगे मैं बैक कर करके भी कई बार गाना सुनिया रिएक्शन दे विच। अज मैं कुछ ऐसियां लाइनां, कोई 7-8 लाइनां ने जिहड़ियां उस गाने दियां मैं कहिंदा कि तुहाडी लाइफ सुधार सकदियां ने, ठीक है। उहो जी मतलब हर बंदे नूं पता गल की हुंदी आ, तुसीं हेट रखदे हो रखी चलो, बट जे चंगी सलाह किसी काले चोर तों वी मिलदी होवे ना ले लिया करो, तो ठीक है। तो करण औजले ने तो हजे तक मेरे हिसाब से कुछ गलत करिया नहीं है, जिदा साबित हो जूगा उदन गलत कह लेंगे भाई नूं। उस तो बाद एक गल होर कि जिवें कई कई लोग ने जिहड़े कह रहे ने कि करण औजला सिंपथी भर रहा, सिंपथी सिंपथी सिंपथी। आई थिंक करण औजले का ये फस्ट ट्रैक आ जिहदे च उन्हें कुछ इदां दी गल की, इस तो पहले उन्हें कभी गल नहीं की, बथेरिया लड़ाइया बथेरे विवाद बहुत कुछ होया, बट करण ने फस्ट टाइम इदां दी गल की, क्योंकि ये बहुत सीरीयस मैटर सी, बहुत गलत नाम उछाला जा रहा सी करण दा, मतलब गलत एक हाइप मिल रही थी उस चीज़ में, जिहड़ी सही है कि नहीं है वो रब जाने, है ना, हथ है कि नहीं उहदा करण दा उस चीज़। उस तो बाद सो देखा जाए तो सिद्धू वीरे ने सब तो पहले जस्ट लिसन, फिर उस तो बाद 295 अपना स्केप गोट, इतना तो 3-4 गीत सिद्धू भाई ने ऐसे किए जिन्हें उन्होंने अपने दुख बयान किया, अपने डेली लाइफ के दर्द बयान किए, है ना। तो उन्होंने चीज़ों आप चीज़ों भी आप कभी देख लो, मैं कभी माड़ा नहीं बोलिया, मैं हमेशा ही गल कही कि यार भाई ने क्या लिखता यार, भाई की जिंदगी जो हो रहा वो कितना ना कि साड़ी जिंदगी भी होंगे, है ना। सो मैनू सेम करन दी वारी भी फील होया कि कितना कितने लाइफ जो हो रहा वो मेरी लाइफ भी हो रहा जां हुंदा है जां होया होगा कभी जिंदगी, है ना, या कभी आस पास के बंदे देख लीदा, कभी पेरेंट्स की या यारा दोस्तों की या किते आले दुआले देख लीदा कि हाँ उहदी लाइफ भी इदा होया सी। इह सिंपथी वाला सिस्टम सारा कुछ आई डोंट थिंक सो, जिस लैवल ते लोग बैठे ने उस लैवल ते बह के वो सिंपथी लैके शायद किसी चीज़ चो बच सकते हैं, क्योंकि लॉ अगे कोई सिंपथी नहीं होंगी, जज अगे जो कटहरे च खड़ना उत्थे कोई सिंपथी नहीं होनी, उस बाबे अगे कोई सिंपथी नहीं हैगी, जिहड़ा सच्चा पातशाह उत्ते बैठा मालक देखदा ना सारे, वो 360 डिग्री कैमराज ने, जे किसी ने कुछ किया तो उन्हें 24 घंटे हर चीज़ नोटड आ, तो वो माड़ी होनी होनी आ, चाहे मैं किया चाहे तुसी किया। सो हर कदम हद हर कदम हर चीज़ सोच समझ के कर चक्या करो, है ना। सो आज माड़ा जहाँ चैक करिए कि लाइना मैनू बहुत ज़्यादा पसंद आई गीत चो। सो पहली लाइन जो गीत चो मैं पसंद आई है, किसी को सवाल नहीं हरेक को जवाब आ, कितनी सोहनी गल है ना, कि किसी को सवाल नहीं है, हर बंदा अपने आप आन टीचर एन तगड़ा ज्ञानी समझ के बैठा अपने आपू, कि मैनू किसी ने कोई पूछने की लड़ नहीं, मेरे दिमाग ने या दिल ने जो कहता बस उही डन है। इंस्टाग्राम के कोट्स तो प्रभावित होए हुए लोगों इदा नहीं चलता, ठीक है। सानू की पता जिहड़ा बंदा वो कोट्स लिख रहा है वो खुद ही एक बच्चा नहीं हैगा अजे। सो बहुत चीज़ा इदा होंदिया, मैनू इस तो फर्क नहीं पैंदा, उत्ते नहीं फर्क पैंदा, सच ये है कि सानू हर चीज़ तो फर्क पैंदा है, इंसान किसी भी सोसाइटी च होवे उहनू हर चीज़ तो फर्क पैंदा है। सो थोड़ा सुनना भी सीखो, रब ने दो कान ते एक मूँह दिता उस हिसाब नाल चलो, है ना। दो कान मतलब ज़्यादा सुनो घट बोलो, क्योंकि जीभ, मैं एक जगह तो गल सुनी सी, जीभ एक ऐसी चीज़ है या तो वो जीभ नूं सांभ लो, क्योंकि जां तां उह ज़्यादा खांदी है ज़्यादा टेस्ट भालदी है, तो ज़्यादा बोलदी है, तो दोवें चीज़ां बंदे लई माड़ी आ।
ਸੋ ਅੱਗੇ ਸੈਕਿੰਡ ਨੰਬਰ 'ਤੇ ਲਾਈਨ ਆਉਂਦੀ ਹੈ, ਕਿਤੇ ਜਾਈਏ ਮਰ ਗਏ, ਨਾ ਜਾਈਏ ਮਰ ਗਏ, ਦੱਸੋ ਮਰਨੇ ਨੂੰ ਕਿਹਦਾ ਦਿਲ ਕਰਦਾ। ਹੈ ਨਾ, ਇੱਕ ਨੋਰਮਲ ਗੱਲ ਆ, ਹਰ ਬੰਦੇ ਨੂੰ ਧਮਕੀਆਂ ਆਉਂਦੀਆਂ, ਹਰ ਬੰਦੇ ਨੂੰ ਥਰੈਟਸ ਆਉਂਦੇ ਆ, ਹਰ ਕੋਈ ਵੀ ਬੰਦਾ ਆਪਣੀ ਦੁਸ਼ਮਣੀ ਨਹੀਂ ਪਾਲਣਾ ਚਾਹੁੰਦਾ, ਖਾਸ ਕਰਕੇ ਇਸ ਅੰਡਰਵਰਲਡ ਦੀ ਦੁਨੀਆ 'ਚ, ਇਹ ਗੈਂਗਸਟਰਸ ਦੀ ਦੁਨੀਆ ਦੇ ਵਿੱਚ। ਹੈ ਨਾ, ਸੋ ਘਰਾਂ ਨੇ ਇੱਕ ਤਰੀਕੇ ਨਾਲ ਇੱਕ ਇੱਕ ਤਰੀਕੇ ਦੀ ਸਫਾਈ ਜਾਂ ਇੱਕ ਤਰੀਕੇ ਦੀ ਗੱਲ ਦੱਸੀ ਹੈ, ਠੀਕ ਹੈ, ਲੋਕਾਂ ਨੂੰ ਕਿ ਦੇਖੋ ਜੇ ਮੈਂ ਉੱਥੇ ਨਾ ਜਾਂਦਾ ਤਾਂ ਉਹ ਮੇਰੇ ਦੁਸ਼ਮਣ ਬਣਦੇ ਸੀ, ਜੇ ਮੈਂ ਗਿਆ ਤਾਂ ਤੁਸੀਂ ਮੇਰੇ ਦੁਸ਼ਮਣ ਬਣ ਗਏ ਹੋ। ਹੈ ਨਾ, ਐਟਲੀਸਟ ਅਸੀਂ ਲੋਕ ਉਹਨੂੰ ਮਾਰਾਂਗੇ ਨਹੀਂ, ਅਸੀਂ ਉਹਨੂੰ ਫਿਰ ਵੀ ਕਿਸੇ ਕਟਹਿਰੇ 'ਚ ਖੜ੍ਹੇ ਕਰਾਂਗੇ ਅਤੇ ਉਹ ਸੱਚਾ ਸਾਬਤ ਹੋ ਕੇ ਸਾਈਡ ਹੋ ਜਾਏਗਾ, ਪਰ ਜੋ ਉਹਨਾਂ ਦੀ ਗੱਲ ਨਹੀਂ ਸੁਣੇਗਾ ਜਾਂ ਉਹ ਉਹਨਾਂ ਦੇ ਫੰਕਸ਼ਨਸ 'ਤੇ ਜਾਂ ਕਿਤੇ ਗਾਉਣ ਨੂੰ ਮਨਾ ਕਰਨਗੇ, ਕਿਉਂਕਿ ਸਾਰੇ ਸਿੰਗਰਸ, ਮੈਂ ਲਿਟਰਲੀ ਲਿਖ ਕੇ ਦੱਸਣਾ, ਹਰ ਸਿੰਗਰ ਪ੍ਰਾਈਵੇਟ ਸ਼ੋਜ਼ ਲਾਉਂਦਾ ਆ, ਹਰ ਸਿੰਗਰ ਕਿਤੇ ਨਾ ਕਿਤੇ ਜਿਹੜੇ ਵੱਡੇ ਵੱਡੇ ਮਾਫੀਆ ਦੇ ਲੋਕ ਨੇ ਉਹਨਾਂ ਦੇ ਕੋਲ ਜਾ ਕੇ ਸ਼ੋਜ਼ ਲਾਉਂਦਾ, ਚਾਹੇ ਕੋਈ ਇੰਗਲਿਸ਼ ਸਿੰਗਰ ਆ, ਹਾਲੀਵੁੱਡ ਸਿੰਗਰ ਆ, ਚਾਹੇ ਕੋਈ ਚਾਈਨੀਜ਼ ਸਿੰਗਰ ਆ, ਚਾਹੇ BTS ਲਾ ਲਓ, ਕੋਈ, ਮੈਂ ਇਹ ਨਹੀਂ ਕਹਿੰਦਾ ਕਿ BTS ਗਈ ਹੋਊਗੀ, ਬਟ ਕੋਈ ਕਿਸੇ ਨੂੰ ਵੀ ਲਾ ਲਓ, ਹਰ ਬੰਦਾ ਕਿਸੇ ਨਾ ਕਿਸੇ ਦੇ ਸ਼ੋਅ 'ਤੇ ਜਾਂਦਾ ਹੈ, ਚਾਹੇ ਪੰਜਾਬੀ ਸਿੰਗਰ ਨੇ, ਅਤੇ ਉਹ ਕਿਤੇ ਨਾ ਕਿਤੇ ਲਿੰਕ ਅੱਗੇ ਗੈਂਗਸਟਰਸ ਨਾਲ ਵੀ ਉਹਨਾਂ ਦੇ ਹੋ ਸਕਦੇ ਨੇ, ਠੀਕ ਆ। ਸੋ ਅੱਗੇ ਤੀਜੇ ਨੰਬਰ 'ਤੇ ਲਾਈਨ ਆਉਂਦੀ ਆ, ਜਿਨ੍ਹਾਂ ਦਾ ਕਸੂਰ ਆ ਉਹ ਤਾਂ ਬੜੇ ਬੜੇ ਦੂਰ ਨੇ, ਨਾਮ ਪਿੱਛੋਂ ਤੇਰੇ ਮੇਰੇ ਵਰਗੇ ਦਾ ਲੱਗਦਾ, ਜਿਹਦਾ ਮੈਂ ਉੱਥੇ ਲਾਈਨ ਬੋਲੀ ਸੀ। ਦੁਨੀਆ ਇੱਕ ਸਕਿੰਟ ਸ਼ੁਰੂ ਹੋ ਜਾਂਦੀ ਆ, ਦੱਲਾ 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 ਦੱਲਾ, ਐਂ ਭੈਂ ਚੋ ਐਂ ਓਂ ਓਂ ਓਂ, ਠੀਕ ਹੈ, ਪਤਾ ਨਹੀਂ ਕਿਆ ਹੋ ਜਾਂਦਾ ਦੁਨੀਆ ਨੂੰ, ਇੱਕਦਮ 'ਚ ਪਾਗਲ ਹੋ ਜਾਂਦੇ ਆ। ਵੇਟ ਸਾਹ ਲੈ ਲਿਆ ਕਰੋ ਯਾਰ, ਕਦੀ ਪੇਸ਼ੈਂਸ ਰੱਖ ਲਿਆ ਕਰੋ, ਮੈਂ ਵਾਰ ਵਾਰ ਇੱਕੋ ਗੱਲ ਕਹਿੰਦਾ, ਜਿੱਦਣ ਸਾਬਤ ਹੋ ਜਾਓ ਉੱਦਣ ਬੋਲ ਲਓ ਬਾਈ। ਹੈ ਨਾ, ਜਿਹੜੇ ਅਸਲੀ ਨੇ ਉਹਨਾਂ ਨੂੰ ਫੜੋ, ਉਹਨਾਂ ਨੂੰ ਉਹਨਾਂ ਦੇ ਬਾਰੇ ਕੁਛ ਬੋਲਦੇ ਨਹੀਂ, ਉਹਨਾਂ ਬਾਰੇ ਕੁਛ ਕਰ ਲਓ ਯਾਰ, ਠੀਕ ਆ। ਹਾਂ, ਹੁਣ ਸਾਰਿਆਂ ਦੇ ਇੱਕੋ ਹੀ ਸਵਾਲ ਆ ਕਿ ਕਰਨ ਉੱਥੇ ਕਿਉਂ ਖੜਾ ਸੀ ਉਹਨਾਂ, ਜੇ ਉਹਨੂੰ ਪਤਾ ਇੱਦਾਂ ਉੱਦਾਂ, ਤਾਂ ਓਬਵੀਅਸਲੀ ਉਹਨੇ ਤੀਜੀ ਲਾਈਨ 'ਚ ਬੋਲਤਾ, ਉਹ ਦੂਜੀ ਲਾਈਨ 'ਚ ਬੋਲਤਾ ਕਿ ਜਾਈਏ ਤਾਂ ਵੀ ਮਰ ਗਏ, ਨਾ ਜਾਈਏ ਤਾਂ ਵੀ ਮਰ ਗਏ। ਹੈ ਨਾ, ਸੋ ਕਿਸੇ ਬੰਦੇ ਦਾ ਦਿਲ ਨਹੀਂ ਕਰਦਾ ਕਿਸੇ ਗੈਂਗਸਟਰ ਨਾਲ ਵੈਰ ਪਾਉਣ ਨੂੰ। ਹੈ ਨਾ, ਸਭ ਨੂੰ ਪਤਾ ਨਾ ਕਿਤੇ ਨਾ ਕਿਤੇ ਹਫ਼ਤਾ ਦਿੱਤਾ ਜਾਂਦਾ ਇਹਨਾਂ ਨੂੰ, ਬਸ ਉਹ ਚੀਜ਼ ਆ। ਸੋ ਜਿਨ੍ਹਾਂ ਦਾ ਕਸੂਰ ਹੈ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਜਿਨ੍ਹਾਂ ਨੇ ਮਾਰਿਆ ਉਹਨਾਂ ਤੋਂ ਪਿੱਛੇ ਵੀ ਇੱਕ ਬਹੁਤ ਵੱਡੀ ਸਾਜ਼ਿਸ਼, ਬਹੁਤ ਵੱਡੇ ਐਸੇ ਲੋਕ ਬੈਠੇ ਨੇ ਜਿਨ੍ਹਾਂ ਦਾ ਨਾਂ ਨਾ ਮੈਨੂੰ ਪਤਾ ਹੈ, ਨਾ ਹੀ ਸ਼ਾਇਦ ਕਰਨ ਹੋਰਾਂ ਨੂੰ ਪਤਾ ਹੋਊਗਾ, ਜੇ ਪਤਾ ਵੀ ਹੋਊਗਾ ਤਾਂ ਅਗਲੇ ਕਿਉਂ ਦੱਸਣਗੇ, ਉਹਨਾਂ ਨੇ ਮਰਨਾ ਤਾਂ ਹੈ ਨਹੀਂ। ਹੈ ਨਾ, ਸੋ ਚੱਲਣ ਦਿਓ, ਠੀਕ ਆ। ਮੈਂ ਮੰਨਦਾ ਕਿ ਐਜ਼ ਅ ਡਾਈ ਹਾਰਡ ਫੈਨ ਸਿੱਧੂ ਮੂਸੇਵਾਲੇ ਦੇ, ਜੇ ਆਪਾਂ ਹੋ ਜਿਵੇਂ ਮਤਲਬ ਜਿਹੜਾ ਡਾਈ ਹਾਰਡ ਫੈਨ ਆ ਬੰਦਾ, ਠੀਕ ਆ, ਉਹ ਬੰਦੇ ਨੂੰ ਹਰ ਬੰਦਾ ਚੋਰ ਹੀ ਲੱਗੇਗਾ, ਸਿੱਧੂ ਦੇ ਮਾਂ ਪਿਓ ਨੂੰ ਹਰ ਬੰਦਾ ਚੋਰ ਹੀ ਲੱਗੇਗਾ, ਠੀਕ ਆ। ਕਿਸੇ ਨਾਲ ਵੀ ਮਾੜੀ ਹੋਈ ਹੋਵੇ, ਮੇਰਾ ਕੋਈ ਘਰ ਦਾ ਜੀ ਇੱਦਾਂ ਮਰਡਰ ਦੇ ਤਰੀਕੇ ਨਾਲ ਗਿਆ ਹੋਵੇ, ਉਹਦੀ ਬਹੁਤ ਵੱਡੀ ਕੌਨਸਪਿਰੇਸੀ ਹੋ ਜਾਵੇ, ਤਾਂ ਮੈਨੂੰ ਦੁਨੀਆ ਦਾ ਹਰ ਬੰਦਾ ਚੋਰ ਲੱਗੇਗਾ, ਸ਼ਾਇਦ ਇਹ ਵੀ ਰਲਿਆ ਹੋਊਗਾ, ਸ਼ਾਇਦ ਇਹ ਵੀ ਰਲਿਆ ਹੋਊਗਾ। ਹੈ ਨਾ, ਅੱਗੇ ਚੱਲਦੇ ਜੀ ਚੌਥੀ ਲਾਈਨ ਵੱਲ, ਬਚ ਕੇ ਨਹੀਂ ਬਚ ਕੇ ਅੱਗੇ ਕੂਣੀ ਮੋੜ ਹੈ, ਮਤਲਬ ਬਹੁਤ ਤਿੱਖਾ ਮੋੜ, ਇੱਕਦਮ ਪਹਾੜਾ 'ਚ ਨਹੀਂ ਆਉਂਦਾ ਕਈ ਵਾਰੀ, ਇੱਕਦਮ ਤਿੱਖਾ ਮੋੜ ਹੁੰਦਾ। ਹੈ ਨਾ, ਅਤੇ ਅੱਗੇ ਲਿਖਿਆ, ਮੀਡੀਆ ਦੇ ਸਦਕੇ ਸਟੋਰੀ ਦਿੰਦੇ ਜੋੜ ਹੈ, ਕਿਆ ਸੋਹਣੀ ਲਾਈਨ ਲਿਖੀ ਹੈ। ਮੀਡੀਆ ਕੀ ਕਰਦਾ, ਕਿਸੇ ਵੀ ਲਾਈਨ ਨੂੰ ਇੱਕ ਕੁਸ਼ਚਨ ਮਾਰਕ ਲਾ ਕੇ ਪਾ ਦਿੰਦਾ, ਉਹਨਾਂ ਨੇ ਆਪਣੀ TRP ਲੈਣੀ ਹੁੰਦੀ ਹੈ, ਅਤੇ ਅਸੀਂ ਉਸ ਲਾਈਨ ਨੂੰ ਸੱਚ ਮੰਨ ਲੈਂਦੇ ਹਾਂ। ਸੰਜੇ ਦੱਤ ਨੇ ਵੀ ਇੱਕ ਗੱਲ ਕਹੀ ਸੀ, ਸੰਜੇ ਦੱਤ ਦੀ ਫਿਲਮ ਜੇ ਕਿਸੇ ਨੇ ਸਮਝੋ ਦੇਖੀ ਆ, ਉਹ ਸਮਝੋ, ਕਹਿੰਦਾ ਅਗਲੇ ਕੁਸ਼ਚਨ ਮਾਰਕ ਦਾ ਕੋਈ ਕਿ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਨਿਊਜ਼ ਵਾਲੇ ਅੱਗੇ ਕੁਸ਼ਚਨ ਮਾਰਕ ਲਾ ਕੇ ਅਤੇ ਆਪਣਾ ਬਚ ਜਾਂਦੇ ਆ ਕਿ ਸੰਜੇ ਦੱਤ ਨੇ ਕਤਲ ਕੀਤਾ, ਕੀ ਸੰਜੇ ਦੱਤ ਇੱਕ ਟੈਰਰਿਸਟ ਹੈ, ਠੀਕ, ਉਹਦੇ ਅੱਗੇ ਕੁਸ਼ਚਨ ਮਾਰਕ ਹੈ, ਕਿਸੇ ਨੂੰ ਨਹੀਂ, ਸੰਜੇ ਦੱਤ ਟੈਰਰਿਸਟ ਹੈ, ਇਹ ਸਭ ਨੇ ਸਮਝ ਲਿਆ। ਬਸ ਇਹੀ ਸੀਨ ਹੈ ਯਾਰ, ਸਭ ਦਾ ਸੀਨ ਹੈ। ਸਿੱਧੂ ਨੇ ਮਿੱਧੂ ਖੇਰੇ ਦਾ ਕਤਲ ਕਰਵਾ, ਕੀ ਸਿੱਧੂ ਨੇ ਮਿੱਧੂ ਖੇਰੇ ਦਾ ਕਤਲ ਕਰਵਾਇਆ ਜਾਂ ਉਹਦੇ ਵਿੱਚ ਸ਼ਾਮਿਲ ਹੈ, ਕੁਸ਼ਚਨ ਕਿਸੇ ਨੇ ਨਹੀਂ ਦੇਖਿਆ। ਜਿਹੜੇ ਮਿੱਧੂ ਖੇਰੇ ਬਾਈ ਦੇ ਨਾਲ ਦੇ ਸੀਗੇ, ਵਿੱਕੀ ਬਾਈ ਦੇ ਨਾਲ ਦੇ, ਉਹਨਾਂ ਨੇ ਉਹ ਚੀਜ਼ ਨੂੰ ਸੱਚ ਮੰਨ ਲਿਆ, ਤੁਸੀਂ ਖੁਦ ਦੇਖਿਆ, ਆਪਾਂ ਸਭ ਨੇ ਖੁਦ ਦੇਖਿਆ ਬਾਈ ਨੂੰ ਕਿੰਨਾ ਇਸ ਚੀਜ਼ ਘਸੀਟਿਆ ਗਿਆ। ਅੱਗੇ ਚੱਲਦੇ ਹਾਂ ਜੀ ਪੰਜਵੀਂ ਲਾਈਨ ਵੱਲ, ਇਹਦਾ ਕਿੱਥੇ ਇੱਦਾਂ ਕਿੱਥੇ ਲੁਕਣ ਚਲਾਕੀਆਂ, ਇੱਦਾਂ ਕਿੱਥੇ ਲੁਕਣ ਚਲਾਕੀਆਂ ਲੁਕਾਈਆਂ, ਧੌਲੇ ਟੈਂਪਰੇਰੀ ਹਾਈਡ ਕਰਨ ਹਿਡਾਈਆਂ, ਮਤਲਬ ਠੀਕ ਹੈ, ਇੱਦਾਂ ਲਾਈਨ ਆ ਕਿ ਚਲਾਕੀਆਂ ਨਹੀਂ ਲੁਕਦੀਆਂ ਹੁੰਦੀਆਂ, ਕਦੀ ਵੀ ਨਹੀਂ ਲੁਕਦੀਆਂ ਹੁੰਦੀਆਂ ਚਲਾਕੀਆਂ। ਇਹ ਗੱਲ ਯਾਦ ਰੱਖਿਓ, ਜ਼ਿੰਦਗੀ ਦੇ ਵਿੱਚ ਕਿਸੇ ਨੇ ਕਦੀ ਵੀ ਕਿਤੇ ਵੀ ਕੋਈ ਚਲਾਕੀ ਕੀਤੀ ਆ ਤਾਂ ਉਹ ਕਿਤੇ ਨਾ ਕਿਤੇ ਬਾਹਰ ਆ ਜਾਊਗੀ, ਝੂਠ ਦੇ ਅੱਗੇ ਝੂਠ ਉਹ ਬਾਹਰ ਆ ਹੀ ਜਾਂਦਾ ਹੁੰਦਾ। ਹੈ ਨਾ, ਮੈਂ ਵੀ ਕੁਛ ਗਲਤੀਆਂ ਕੀਤੀਆਂ ਹੋਣਗੀਆਂ ਜ਼ਿੰਦਗੀ 'ਚ, ਮੇਰੀਆਂ ਵੀ ਕਦੀ ਬਾਹਰ ਆ ਜਾਣਗੀਆਂ, ਤੁਸੀਂ ਕਰੋਗੇ ਤੁਹਾਡੀਆਂ ਵੀ ਬਾਹਰ ਆ ਜਾਣਗੀਆਂ। ਹੈ ਨਾ, ਸੋ ਇੱਦਾਂ ਹੀ ਚੱਲਦਾ, ਧੌਲੇ ਟੈਂਪਰੇਰੀ ਲੁਕਾਉਂਦੀ ਹੁੰਦੀ ਡਾਈ, ਮਤਲਬ ਇਹ ਦਿਖਾਉਂਦੇ ਕਿ ਥੋੜ੍ਹੇ ਥੋੜ੍ਹੇ ਆ ਜਾਂਦੇ ਆ ਨਾ ਚਿੱਟੇ ਚਿੱਟੇ ਧੌਲੇ, ਸਭ ਦੇ ਧੌਲੇ ਇੰਦਾ ਸਿੰਘ, ਜਿਹਨਾਂ ਨੂੰ ਨਹੀਂ ਪਤਾ ਉਹਨੂੰ ਦੱਸ ਦੇਣਾ, ਚਿੱਟੇ ਚਿੱਟੇ ਵਾਈਟ ਹੇਅਰਸ ਆਉਣ ਲੱਗ ਜਾਂਦੇ ਜਿਹਨਾਂ ਦੇ, ਈਵਨ ਕਿ ਯੰਗ ਏਜ 'ਚ ਕਈਆਂ ਦੇ ਆ ਜਾਂਦੇ ਆ ਅਤੇ ਕਈਆਂ ਦੇ ਐਲਡਰ ਜਗ੍ਹਾ ਆ ਜਾਂਦੇ ਆ, ਅਤੇ ਉਹ ਕਾਲੀ ਡਾਈ ਵਗੈਰਾ ਲਾ ਕੇ, ਠੀਕ ਆ,
ਅਤੇ ਉਹ ਆਪਣੇ ਥੋੜ੍ਹਾ ਜਵਾਨ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਸਾਰੇ ਹੀ ਕਰਦੇ, ਸਭ ਦੇ ਮਾਂ ਪਿਓ ਵੀ ਕਰਦੇ, ਸਾਡੇ ਵੀ ਕਰਦੇ, ਤੁਹਾਡੇ ਵੀ ਕਰਦੇ ਹੋਣਗੇ, ਸੋ ਉਹ ਚੀਜ਼ ਹੈ, ਉਹ ਥੋੜ੍ਹਾ ਟਾਈਮ ਉਹ ਟੈਂਪਰੇਰੀ ਆ, ਤੁਸੀਂ ਟੈਂਪਰੇਰੀ ਕਿਸੇ ਚੀਜ਼ ਨੂੰ ਜੋੜਤਾ ਜਾਂ ਕਰ ਲਿਆ, ਉਹਦਾ ਉਹਦੇ ਨਾਲ ਉਹਦਾ ਸੱਚ ਨੇ ਲੁੱਕ ਜਾਣਾ, ਉਹ ਸੱਚ ਬਾਹਰ ਆਉਣਾ ਹੀ ਆਉਣਾ ਇੱਕ ਦਿਨ। ਸਿਕਸਥ ਨੰਬਰ 'ਤੇ ਆਉਂਦਾ ਜੀ, ਫਿਕਰ ਨਾ ਕਰ ਬੀਬਾ, ਉਂਗਲਾਂ 'ਤੇ ਯਾਦ ਨੇ ਨੀ ਜਿਹੜੇ ਸਾਡੇ ਮਾੜੇ ਟਾਈਮ 'ਤੇ ਮਿੱਠਾ ਵੰਡ ਗਏ। ਕਿੰਨੀ ਤਕੜੀ ਗੱਲ ਹੈ, ਕਿੰਨੀ ਤਕੜੀ ਗੱਲ ਹੈ, ਇਹ ਸਾਰਿਆਂ ਤੋਂ ਢੁੱਕਦੀ ਹੈ ਇਹ ਗੱਲ ਕਿ ਸਾਨੂੰ ਨੂੰ ਯਾਦ ਆ ਯਾਰ ਕਿ ਕੌਣ ਕੌਣ ਸਾਡੇ ਨਾਲ ਖੜ੍ਹਾ, ਕੌਣ ਕੌਣ ਸਾਡੇ ਖਿਲਾਫ਼ ਖੜ੍ਹਾ, ਕਿਹਨੇ ਕਿਹਨੇ ਸਾਡੇ ਥੱਲੇ ਡਿੱਗਣ 'ਤੇ ਤਾੜੀਆਂ ਮਾਰੀਆਂ। ਮਿੱਠਾ ਵੰਡਣ ਦਾ ਮਤਲਬ ਇਹ ਹੁੰਦਾ ਤਾੜੀਆਂ ਮਾਰੀਆਂ, ਅਤੇ ਕੌਣ ਸਾਨੂੰ ਥੱਲੇ ਡਿੱਗੇਗਾ ਤਾਂ ਦੇਖ ਕੇ ਖੁਸ਼ ਹੋਇਆ। ਸੱਚੀ ਯਾਰ ਕਈ ਵਾਰ ਤਾਂ ਨਾ ਇਸ ਦੁਨੀਆਂ ਤੋਂ ਬੜਾ ਮਨ ਅੱਕਦਾ, ਜਿਵੇਂ ਸਿੱਧੂ ਬਾਈ ਨਹੀਂ ਸੀ ਕਹਿੰਦਾ ਹੁੰਦਾ ਯਾਰ ਕਿ ਮੈਂ ਇੰਨਾ ਕਰਕੇ ਖੜ੍ਹਾ ਹੋਇਆ ਯਾਰ ਇਲੈਕਸ਼ਨ 'ਚ, ਜਿਨ੍ਹਾਂ ਨੇ ਸਾਲਿਆਂ ਨੇ ਕਿਆ ਬਾਅਦ 'ਚੋਂ ਉਹ ਲੈ ਗਏ ਖਿੱਚ ਕੇ 69-11 ਨੂੰ, ਉਹ ਲੈ ਗਏ 69-11 ਨੂੰ ਖਿੱਚ ਕੇ। ਇਹ ਸਾਡਾ ਸਮਾਜ ਹੈ, ਅਤੇ ਉਸ ਹੀ ਸਮਾਜ ਨੇ ਬਾਅਦ 'ਚੋਂ ਸਿੱਧੂ ਬਾਈ ਦੇ ਮਰਨ 'ਤੇ ਜਾ ਕੇ ਰੋ ਕੇ ਵੀ ਦਿਖਾਇਆ, ਉਹਨਾਂ ਨੇ ਇਹ ਵੀ ਦਿਖਾਇਆ ਨਹੀਂ ਬਾਈ ਅਸੀਂ ਤਾਂ ਬਹੁਤ ਵੱਡੇ ਫੈਨ ਸੀ, ਅਸੀਂ ਤਾਂ ਐਂ ਸੀ ਊਂ ਸੀ, ਯਾਰ ਜਿਉਂਦੇ ਬੰਦੇ ਦੀ ਕਦਰ ਕਰ ਲਿਆ ਕਰੀਏ ਕਿ ਭੈਣ 'ਚ ਭੋਗਾਂ 'ਤੇ ਇਕੱਠੇ ਹੋਣਾ ਸਾਰਿਆਂ ਨੇ, ਫਿਰ ਮੇਰੇ ਮੂੰਹ 'ਚੋਂ ਗਾਲ ਨਿਕਲਦੀ ਆ, ਸਮਝ ਨਹੀਂ ਆਉਂਦਾ ਤੁਹਾਡਾ। ਉਹ ਜਿੱਦਣ ਹੋਜੂ ਸਾਬਤ ਉੱਦਣ ਕੱਢ ਲਿਓ ਯਾਰ, ਗਾਲਾਂ ਕੌਣ ਰੁਕਦਾ, ਜਦੋਂ ਤੱਕ ਨਹੀਂ ਸਾਬਤ ਹੋਇਆ ਉਦੋਂ ਤੱਕ ਪੇਸ਼ੈਂਸ ਰੱਖ ਲਓ ਯਾਰ, ਹਜੇ ਵੀ ਮੈਨੂੰ ਥੱਲੇ ਕਈਆਂ ਨੇ ਗਾਲਾਂ ਹੀ ਕੱਢਣੀਆਂ, ਕੱਢੀ ਚੱਲੋ ਕੱਢੀ ਚੱਲੋ, ਸਾਡਾ ਰੱਬ ਜਾਣਦਾ, ਮੇਰਾ ਰੱਬ ਜਾਣਦਾ ਮੈਂ ਦੱਲਾ ਹੈਗਾ ਕਿ ਨਹੀਂ, ਮੇਰਾ ਰੱਬ ਜਾਣਦਾ ਮੇਰੇ ਲਈ ਸਿੱਧੂ ਕੀ ਸੀ, ਮੇਰਾ ਰੱਬ ਜਾਣਦਾ ਮੇਰੇ ਲਈ ਕਰਨ ਔਜਲਾ ਕੀ ਆ, ਠੀਕ ਆ। ਮੈਨੂੰ ਆਰਟਿਸਟ ਦੇ ਆਰਟ ਨਾਲ ਪਿਆਰ ਆ, ਤਾਂ ਮੈਂ ਨਹੀਂ ਹੋਰ ਚਾਹੁੰਦਾ ਕਿ ਹੋਰ ਵਧੀਆ ਆਰਟਿਸਟ ਇਸ ਧਰਤੀ ਤੋਂ ਜਾਣ। ਸੋ ਹੇ ਗਾਇਜ਼, ਆਈ ਐਮ ਬੈਕ ਵਿਦ ਯੂ ਆਲ, ਮੈਂ ਤੁਹਾਡਾ ਬੜਾ ਆਕਾਸ਼ ਘੁੰਮਣ। ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਜੀ ਇੱਕ ਐਕਸਾਈਟਿੰਗ ਗੇਮ। ਅੱਜ ਮੈਂ ਤੁਹਾਨੂੰ ਸਭ ਨੂੰ ਨਾ ਇੱਕ ਗੇਮ ਨਾਲ ਇੰਟਰੋਡਿਊਸ ਕਰਾਉਣਾ ਚਾਹੁੰਦਾ, ਜੋ ਕਿ ਫੋਰਾਬੈਟ ਐਪ ਜਾਂ ਫੋਰਾਬੈਟ ਪਲੇਟਫਾਰਮ ਦੇ ਉੱਤੇ ਹੈਗੀ ਹੈ, ਨਾਮ ਹੈ ਏਵੀਏਟਰ। ਇਹ ਗੇਮ ਉਹਨਾਂ ਸਾਰਿਆਂ ਲਈ ਬਿਲਕੁਲ ਪਰਫੈਕਟ ਹੈ ਜਿਹੜੇ ਕਿ ਜ਼ਿਆਦਾ ਕੰਪਲੈਕਸ ਗੇਮਸ ਵਿੱਚ ਨਹੀਂ ਜਾਣਾ ਚਾਹੁੰਦੇ, ਬਿਲਕੁਲ ਈਜ਼ੀ ਐਂਡ ਫਨ ਗੇਮਸ ਖੇਲਣਾ ਚਾਹੁੰਦੇ ਆ। ਆ ਜਾਓ ਹੁਣ ਤੁਹਾਨੂੰ ਇੱਕ ਘੈਂਟ ਰੋਡ ਟ੍ਰਿਪ 'ਤੇ ਲੈ ਕੇ ਚੱਲਦੇ ਹਾਂ ਏਵੀਏਟਰ ਦੀ। ਇਹ ਗੇਮ ਚਲਾਉਣ ਵਾਸਤੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਕੰਮ ਕਰਨਾ ਪਏਗਾ, ਉਹ ਹੈਗਾ ਕਿ ਤੁਹਾਨੂੰ ਫੋਰਾਬੈਟ ਦੀ ਓਫੀਸ਼ੀਅਲ ਸਾਈਟ 'ਤੇ ਜਾ ਕੇ ਖੁਦ ਨੂੰ ਰਜਿਸਟਰ ਕਰਨਾ ਪਏਗਾ, ਜੋ ਇਹਨਾਂ ਦੇ ਲਾਇਸੈਂਸਡ ਸਾਈਟ ਹੈ, ਠੀਕ ਹੈ ਜੀ। ਉੱਤੇ ਜਾ ਕੇ ਰਜਿਸਟਰ ਕਰੋ, ਫੋਰਾਬੈਟ ਲਿੰਕ ਇਜ਼ ਇਨ ਡਿਸਕ੍ਰਿਪਸ਼ਨ। ਆਫਟਰ ਰਜਿਸਟ੍ਰੇਸ਼ਨ ਤੁਹਾਨੂੰ ਇੱਕ ਛੋਟਾ ਜਿਹਾ ਡਿਪੋਜ਼ਿਟ ਕਰਨਾ, ਠੀਕ ਹੈ, ਜਿਹਦੇ ਨਾਲ ਤੁਹਾਨੂੰ ਬੋਨਸ ਮਿਲੇਗਾ 5,000 rupees ਦਾ। ਓਕੇ, ਆ ਜਾਓ ਗੇਮ ਖੇਲਦੇ ਹਾਂ, ਅਤੇ ਨਾਲ ਤੁਹਾਨੂੰ ਬੈਟ ਬੁੱਟ ਕਰਕੇ ਵੀ ਦਿਖਾਉਂਦਾ ਮੈਂ ਕਿਵੇਂ ਸੀਨ ਹੈ, ਠੀਕ ਹੈ। ਆ ਜਾਓ, ਸੋ ਆਹ ਦੇਖੋ ਜੀ, ਹੁਣ ਮੈਂ ਬੈਟ ਕਰਦਾ 2,000 rupees ਐਂਡ ਆ ਪਲੇਨ ਫਲੂ ਕਰਨ ਲੱਗ ਜਾਏਗਾ। ਨਹੀਂ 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 ਇਹ 2x ਦੇ ਰੁਕ ਗਿਆ, ਲੈ ਬੈਟਰ ਲੱਗ ਨੈਕਸਟ ਟਾਈਮ। ਚਲੋ ਸਟਾਰਟ ਕਰਦਾ ਇੱਕ ਵਾਰ ਫਿਰ ਤੋਂ, ਲਾਂਚਿੰਗ ਦ ਪਲੇਨ ਅਗੇਨ। ਚਲੋ, ਠੀਕ ਹੈ, ਇਹ ਪ੍ਰੈਸ ਕੈਸ਼ ਆਊਟ ਦੱਬਣਾ ਤੁਸੀਂ ਨਾਲ ਦੇ ਨਾਲ, ਠੀਕ ਹੈ। ਚਲੋ ਆਹ ਦੱਬਤਾ ਕੈਸ਼ ਆਊਟ, ਯੂ ਹੈਵ ਬੇਬੀ, ਠੀਕ ਹੈ, ਕੋਈ 1x 2x ਨਹੀਂ, ਸਿੱਧਾ 2,000 rupees ਲਾ ਕੇ 23,320 rupees, ਯੂ ਹੈਵ ਬੇਬੀ 23,320, ਠੀਕ ਹੈ। ਵਾਓ, ਵਿਡਰੋਅ ਕਰਨਾ ਬਹੁਤ ਈਜ਼ੀ ਆ ਫੋਰਾਬੈਟ 'ਤੇ, ਬਹੁਤ ਕਨਵੀਨੀਅੰਟ ਐਂਡ ਬਹੁਤ ਈਜ਼ੀ ਤਰੀਕੇ ਨਾਲ। ਆ ਦੇਖੋ ਤੁਹਾਡੇ ਮੂਹਰੇ ਐਂਟਰ ਦਾ ਅਮਾਊਂਟ, ਠੀਕ ਹੈ, ਪ੍ਰੈਸ ਵਿਡਰੋਅਲ, ਉੱਥੇ ਨੰਬਰ ਐਂਟਰ ਕਰੋ, ਵਿਡਰੋਅਲ ਕਰੋ, ਦੈਟਸ ਇਟ, ਇਟਸ 20,000 rupees ਇਨ ਮਾਈ ਅਕਾਊਂਟ ਬੇਬੀ। ਇਸੇ ਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਐਕਸਾਈਟਿੰਗ ਚੀਜ਼ ਕਿ ਫੋਰਾਬੈਟ ਇੱਕ ਟੂਰਨਾਮੈਂਟ ਸਟਾਰਟ ਕਰਨ ਲੱਗੀ ਹੈ, ਜਿਹਦੀ ਪ੍ਰਾਈਸ ਮਨੀ ਟੋਟਲ ਹੈਗੀ ਆ 100 million rupees, ਠੀਕ ਹੈ। ਦੇਖੋ ਇਹ ਗੇਮ ਖੇਡ ਕੇ ਤੁਸੀਂ ਐਕਸਾਈਟਿੰਗ ਗਿਫਟਸ ਜਿੱਤ ਸਕਦੇ ਹੋ, BMW Z4 ਤੱਕ, ਠੀਕ ਹੈ, ਕਾਰਸ, ਬਾਈਕ, ਸਮਾਰਟਫੋਨਸ, ਈਵਨ ਕਿ IPL ਦੇ ਫਾਈਨਲ ਟਿਕਟਸ, ਫਾਈਨਲ ਮੈਚ ਦੀ ਟਿਕਟ ਤੁਹਾਨੂੰ ਪਤਾ ਨਾ ਕਿੰਨੀ ਮਹਿੰਗੀ ਹੁੰਦੀ ਹੈ, ਠੀਕ ਹੈ। ਐਵਰੀਥਿੰਗ ਯੂ ਕੈਨ ਵਿਨ ਹੇਅਰ, ਜਸਟ ਕਲਿੱਕ ਔਨ ਦਾ ਲਿੰਕ ਇਨ ਡਿਸਕ੍ਰਿਪਸ਼ਨ ਗਾਈਜ਼, ਐਂਡ ਪਲੇ ਦਾ ਗੇਮ, ਐਂਡ ਇਫ ਯੂ ਵਾਂਟ ਸਮ ਮੋਰ ਬੋਨਸਿਸ, ਗੋ ਐਂਡ ਕਲਿੱਕ ਦ ਪਿੰਡ ਕਮੈਂਟ। ਓਕੇ, ਆਪਣਾ ਦਿਮਾਗ ਚਲਾ ਲਓ ਭੈਣ, 14-14 ਦੇ ਤੁਸੀਂ ਨਿਆਣੇ ਬੈਠੇ ਐਡਮਿਨ ਬਣ ਕੇ ਪੇਜਾਂ ਦੇ ਤੁਸੀਂ ਚਲਾਉਣ ਡਿਓ, ਕਈ ਵਿੱਚ ਅੱਧੇ ਕਰਨਾ ਕੀ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ID ਬੰਦ ਕਰਾ ਦੋਗੇ, ਚੈਨਲ ਬੰਦ ਕਰਾ ਦੋਗੇ, ਕੀ ਕਰ ਦੋਗੇ, ਰੋਟੀ ਤਾਂ ਨਹੀਂ ਬੰਦ ਕਰ ਸਕਦੇ ਮੇਰੀ, ਹੈਂ। ਵਾਨਾ ਬੀ ਗੈਂਗਸਟਰਸ, ਅੱਧੇ ਬੈਠੇ ਵਿੱਚ ਆਪਣੇ ਨੂੰ ਬੜੇ ਚੰਪਲਦੇ ਆ, ਭੈਣ 'ਚੋਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਸਿੱਧੂ ਬਾਈ ਨਾਲ ਵੀ ਜੋ ਸਭ ਕੁਛ ਹੋਇਆ, ਬਾਈ ਨਾਲ ਇੰਨਾ ਮਾੜਾ ਹੋਇਆ ਜ਼ਿੰਦਗੀ, ਤੁਸੀਂ ਫਿਰ ਉਹੀ ਹਰਕਤਾਂ ਕਰੀ ਜਾਂਦੇ ਹੋ ਯਾਰ, ਤੁਸੀਂ ਸਿੱਖਦੇ ਹੀ ਨਹੀਂ ਹੈਗੇ। ਮਿੰਤਾਂ ਐਂ ਲੱਗਦਾ ਹੁੰਦਾ ਸੀ ਸਿੱਧੂ ਬਾਈ ਦੇ, ਜਿੰਨੇ ਫੈਨਸ ਨੇ ਉਹ ਬਹੁਤ ਸਮਝਦਾਰ ਨੇ, ਪਰ ਨਹੀਂ, ਗੱਲ ਉਹੀ ਹੈ ਨਾ, ਅਕਲ ਟਾਈਮ ਨਾਲ ਆਉਂਦੀ, ਅਕਲ ਧੱਕੇ ਖਾ ਕੇ ਆਉਂਦੀ ਹੈ, ਕਿਸੇ ਦੇ ਬੋਲਿਆ ਕਿਸੇ ਦੇ ਸੁਣਾਇਆ ਨਹੀਂ ਆਉਂਦੀ। ਅੱਗੇ ਚੱਲਦੇ ਹਾਂ ਜੀ, 7th ਨੰਬਰ 'ਤੇ ਲਾਈਨ ਆਉਂਦੀ ਹੈ, ਗਰੀਬ ਕੋਲ ਪੈਸੇ ਦੀ ਅਤੇ ਸੱਚੇ ਕੋਲ ਸਬੂਤ ਦੀ ਘਾਟ ਹਮੇਸ਼ਾ ਹੀ ਹੁੰਦੀ ਹੈ, ਹੈ ਨਾ।
ਕਿੰਨੀ ਸੌਖੀ ਲਾਈਨ ਹੈ ਅਤੇ ਕਿੰਨੀ ਸੱਚੀ ਲਾਈਨ ਆ। ਗਰੀਬ ਕੋਲ ਪੈਸੇ ਦੀ ਘਾਟ ਹੁੰਦੀ ਹੈ ਅਤੇ ਸੱਚੇ ਕੋਲ ਸਬੂਤ ਦੀ ਘਾਟ ਹੁੰਦੀ ਆ। ਝੂਠੇ ਕੋਲ ਬਹੁਤ ਗੱਲਾਂ ਹੁੰਦੀਆਂ ਆਪਣਾ ਝੂਠ ਸਾਬਤ ਕਰਨ ਲਈ, ਬਟ ਸੱਚੇ ਸੱਚ ਬਹੁਤ ਔਖਾ ਸਾਬਤ ਹੁੰਦਾ, ਬਹੁਤ ਔਖਾ ਸਾਬਤ ਹੁੰਦਾ। ਅੱਗੇ 8th ਨੰਬਰ 'ਤੇ ਲਾਈਨ ਆਉਂਦੀ ਹੈ ਜੀ, ਉਮਰ ਜੇ ਹੋ ਗਈ ਪੋਤਿਆਂ ਨੂੰ ਦੱਸਿਓ ਕੋਟੀਆਂ ਨਹੀਂ ਆਉਂਦੀਆਂ ਸਕੀਮਾਂ ਬਸ ਬੁਣੀਆਂ। ਕਿਆ ਬਾਤ ਹੈ ਯਾਰ, ਕਿਆ ਸੋਹਣੀ ਲਾਈਨ ਲਿਖੀ ਹੈ। ਮਤਲਬ ਯਾਰ ਕਿੰਨੀ ਉਹ ਬੰਦਾ ਇੰਨੀ ਵਧੀਆ ਵਧੀਆ ਲਾਈਨਾਂ ਲਿਖਦਾ, ਲਾਈਫ ਟਾਈਮ ਤੁਹਾਡੇ ਕੰਮ ਆਉਣਗੀਆਂ ਲਾਈਨਾਂ ਕਿ ਸਕੀਮਾਂ ਬੁਣੀਆਂ। ਬਸ ਬਾਪੂ ਆਪਣੇ ਨਿਆਣੇ ਨੂੰ ਇਹ ਦੱਸਦੇ ਪੋਤਿਆਂ ਨੂੰ ਕਿ ਦੇਖ ਸਾਨੂੰ ਨਹੀਂ ਕੋਟੀ ਘਾਟੀ ਨਹੀਂ ਸੀ ਬੁਣਦੇ, ਅਸੀਂ ਤਾਂ ਬਸ ਸਕੀਮਾਂ ਲਾਉਂਦੇ ਰਹੇ ਹਾਂ, ਅਸੀਂ ਤਾਂ ਬਸ ਆਹ ਸਭ ਕੁਛ ਕਰਦੇ ਰਹੇ ਹਾਂ ਦੁਨੀਆਂ ਦੇ ਵਿੱਚ। ਸੋ ਇਹ ਸਾਡਾ ਸਮਾਜ ਆ, ਇਹ ਸਾਡੀ ਦੁਨੀਆਂ ਦੀ ਕੌੜੀ ਸੱਚਾਈ ਹੈ ਜੋ ਕਰਨ ਔਜਲੇ ਨੇ ਪੁਆਇੰਟ ਆਫ ਵਿਊ ਗਾਣੇ ਦੇ ਵਿੱਚ ਲਿਖਤੀ। ਆਈ ਹੋਪ ਕਈਆਂ ਨੂੰ ਵਧੀਆ ਲੱਗਿਆ ਹੋਊਗਾ, ਕਈਆਂ ਨੂੰ ਬਹੁਤ ਮਾੜਾ ਲੱਗਿਆ ਹੋਊਗਾ, ਕਈਆਂ ਨੂੰ ਮੇਰੀ ਗੱਲਾਂ ਵੀ ਮਾੜੀਆਂ ਲੱਗਦੀਆਂ ਨੇ, ਕਈਆਂ ਨੂੰ ਮੈਂ ਵੀ ਇੱਦਾਂ ਲੱਗਣ ਲੱਗ ਗਿਆ ਹੋਊਗਾ ਕਿ ਸ਼ਾਇਦ ਮੈਂ ਕਰਨ ਤੋਂ ਕੋਈ ਲਾਹਾ ਲੈਣਾ, ਸ਼ਾਇਦ ਕਰਨ ਤੋਂ ਮੈਨੂੰ ਕੋਈ ਜ਼ਿਆਦਾ ਸਬਸਕ੍ਰਾਈਬਰਸ ਆਉਂਦੇ ਆ ਜਾਂ ਕੁਛ ਆ। ਬਾਈ ਦੇਖੋ ਸਾਰਿਆਂ ਦਾ ਸੇਮ ਹੀ ਹਿਸਾਬ ਕਿਤਾਬ ਆ। ਮੈਂ ਆਪਣੇ ਮੂੰਹੋਂ ਕਿੰਨੀ ਵਾਰੇ ਬੋਲ ਚੁੱਕਿਆ ਕਿ ਹਾਂ ਮੇਰਾ ਚੈਨਲ ਬਹੁਤ ਵੱਡਾ ਹੋਇਆ ਸਿੱਧੂ ਬਾਈ ਦੇ ਸਬਸਕ੍ਰਾਈਬਰਸ ਨਾਲ, ਠੀਕ ਆ। ਪਰ ਕੀ ਇਹਦਾ ਮਤਲਬ ਇਹ ਹੈ ਕਿ ਜਿਹੜੇ ਉਹ ਸਿੱਧੂ ਦੇ ਬਾਈ ਦੇ ਸਬਸਕ੍ਰਾਈਬਰਸ ਆਏ ਜਦੋਂ ਗਾਣੇ ਕਰ ਸਿੱਧੂ ਬਾਈ ਦਾ ਗਾਣਾ ਆਉਂਦਾ ਸੀ, ਤਾਂ ਕੀ ਉਹ ਸਬਸਕ੍ਰਾਈਬਰਸ ਕਰਨ ਔਜਲੇ ਦਾ ਗਾਣਾ ਨਹੀਂ ਸੁਣਦੇ? 50-60% ਐਸੇ ਲੋਕ ਨੇ ਪੂਰੀ, ਜੇ ਆਪਾਂ ਇਕੱਠੇ ਕਰ ਲਈਏ 100% ਪੰਜਾਬ 'ਚੋਂ 60-70% ਐਸੇ ਲੋਕ ਨੇ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਹੜੇ ਕਲਾਕਾਰ ਦਾ ਗਾਣਾ ਆਇਆ, ਕਿਹਦਾ ਗਾਣਾ ਆਇਆ, ਉਹਨਾਂ ਨੂੰ ਸਿਰਫ ਵਾਈਬ ਦੇਖਣੀ, ਉਹਨਾਂ ਨੂੰ ਵਧੀਆ ਲੱਗ ਰਿਹਾ, ਦੈਟਸ ਇਟ, ਉਹਨਾਂ ਨੂੰ ਸੁਣਨਾ। 30% 'ਚੋਂ 15-15% ਆਪਾਂ ਐਸੇ ਲੈ, 10% ਦਾ ਐਸਾ ਬੰਦਾ ਲਾ ਲਓ ਜਿਹੜਾ ਗਾਣਾ ਸੁਣਦਾ ਹੀ ਨਹੀਂ, ਠੀਕ ਹੈ, ਜਿਹਨਾਂ ਨੂੰ ਮਤਲਬ ਹੀ ਨਹੀਂ ਗਾਣਿਆਂ ਨਾਲ। 20% ਦੁਨੀਆ ਐਸੀ ਆ ਜਿਹੜੀ ਆਪਸ 'ਚ ਲੜ ਰਹੀ ਹੈ ਸਾਲੀ। ਬਾਕੀ ਯਾਰ ਬਾਈ ਤੁਸੀਂ ਗਾਣਾ ਕੱਢਣੀ ਹੈ, ਕੱਢੀ ਚਲੋ, ਆਪਾਂ ਨਹੀਂ ਕਮੈਂਟ ਬੰਦ ਕਰਦੇ, ਕੱਢੀ ਚਲੋ, ਕੱਢੀ ਚਲੋ, ਕੋਈ ਚੱਕਰ ਨਹੀਂ। ਸਤਿ ਸ਼੍ਰੀ ਅਕਾਲ।